ਭਿੱਖੀਵੰਡ ਵਾਰਡ ਨੰਬਰ 6 ਦਾ ਸੀਵਰੇਜ ਬੰਦ ਹੋਣ ਕਾਰਨ ਹੋਇਆ ਬੁਰਾ ਹਾਲ, ਆਮ ਲੋਕ ਹੋਏ ਪਰੇਸ਼ਾਨ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਭਿੱਖੀਵੰਡ ਵਾਰਡ ਨੰਬਰ 6 ਦਾ ਸੀਵਰੇਜ ਬੰਦ ਹੋਣ ਕਾਰਨ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਬਦਬੂ ਮਾਰਦਾ ਗੰਦਾ ਪਾਣੀ ਸਾਨੂੰ ਕਾਫੀ ਪਰੇਸ਼ਾਨੀ ਦੇ ਰਿਹਾ ਹੈ ਅਤੇ ਇਸ ਦੇ ਨਾਲ ਬਿਮਾਰੀਆਂ ਪੈਦਾ ਹੋਣ ਦਾ ਵੀ ਖਤਰਾ ਬਣਿਆ ਹੋਇਆ ਹੈ। ਇਸ ਮੌਕੇ ਜਦੋਂ ਵਿਭਾਗ ਦੇ EO ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਧਿਆਨ ਵਿੱਚ ਮਸਲਾ ਨਹੀਂ ਆਇਆ, ਹੁਣ ਇਸ ਮਸਲੇ ਨੂੰ ਧਿਆਨ ਵਿੱਚ ਲਿਆਂਦਾ ਗਿਆ ਹੈ ਅਤੇ ਜਲਦ ਹੀ ਇਸ ਦਾ ਹੱਲ ਕਰਕੇ ਇਸ ਪਰੇਸ਼ਾਨੀ ਤੋਂ ਵਾਰਡ ਨੰਬਰ 6 ਦੇ ਵਾਸੀਆਂ ਨੂੰ ਨਿਜਾਤ ਦਵਾਈ ਜਾਏਗੀ। ਇਸ ਮੌਕੇ ਵਾਰਡ ਨੰਬਰ 6 ਦੇ ਵਾਸੀਆਂ ਕੀ ਆ, ਤੁਸੀਂ ਆਪ ਸੁਣੋ। ਹਾਂਜੀ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਗਣੇਸ਼ ਹੈ, ਇਹ ਆਪਣੀ ਦੁਕਾਨ ਹੈ। ਠੀਕ ਹੈ। ਦੁਕਾਨ ਕੇ ਸਾਹਮਣੇ ਦੇਖੋ ਗੰਦਗੀ ਹੈ, ਮੱਛਰ ਮੁੱਛਰ ਆਤੇ ਹੈ, ਗੱਡੀ ਨਿਕਲਨੇ ਕੇ ਲਈ ਵੀ ਜਗ੍ਹਾ ਨਹੀਂ ਹੈ। ਇਹ ਹਮਨੇ ਗੰਦੇ ਮਿੱਟੀ ਡਲਵਾਈ ਹੈ, ਦੇਖ ਲਓ ਜੀ। ਅਤੇ ਹੌਦੀਆਂ ਦਾ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਹੌਦੀਆਂ ਕੇ ਇੱਕ ਵੀ ਉੱਪਰ ਢੱਕਣ ਨਹੀਂ ਹੈ, ਸਾਰੇ ਖੁੱਲ੍ਹੇ ਪੜੇ, ਮੱਛਰ ਮੁੱਛਰ ਆਤੇ ਹੈ, ਗੰਦਾ ਨਾਲਾ ਵੇਤਾ ਹੈ। ਹਾਂਜੀ ਸਰਪੰਚ ਸਾਹਿਬ, ਇਹ ਕੀ ਕਹਿਣਾ ਚਾਹੋਗੇ ਹੋਰ ਤੁਸੀਂ? ਮੈਂ ਇਹੋ ਕਹਿਣਾ ਚਾਹੁੰਦਾ ਵੀ ਕਿਸੇ ਵੀ ਹੌਦੀ ਦੇ ਉੱਤੇ ਢੱਕਣ ਨਹੀਂ ਹੈਗਾ, ਸਾਰੀਆਂ ਹੌਦੀਆਂ ਟੁੱਟੀਆਂ ਵਾ। ਜੇ ਕਿਸੇ ਦਾ ਮਤਲਬ ਬੱਚਾ ਵੀ ਇਹਦੇ ਵਿੱਚ ਕੋਈ ਗਿਰ ਸਕਦਾ ਵਾ। ਬਾਕੀ ਇੰਨੀ ਬੈਡ ਸਮੈਲ ਆਉਂਦੀ, ਬਦਬੂ ਆਉਂਦੀ ਆ, ਤੁਹਾਨੂੰ ਪਤਾ ਇੰਨੀਆਂ ਬਿਮਾਰੀਆਂ ਅੱਜ ਕੱਲ੍ਹ ਉੱਦਾਂ ਵੈਸੇ ਫੈਲੀਆਂ ਫਿਰਦੀਆਂ, ਇਹਦੇ ਨਾਲ ਕੋਈ ਬਿਮਾਰੀਆਂ ਫੈਲਣ ਦਾ ਵੀ ਡਰ ਆ। ਇਹਦਾ ਕੋਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਦਾ ਕੋਈ ਹੱਲ ਕਰਨ। ਜੇ ਕਿਸੇ ਦਾ ਨੁਕਸਾਨ ਹੁੰਦਾ ਵਾ, ਜੇ ਕਿ ਕੋਈ ਵੀ ਜਾਨੀ ਜਾਂ ਨੁਕਸਾਨ ਹੁੰਦਾ, ਇਹਦਾ ਪ੍ਰਸ਼ਾਸਨ ਫਿਰ ਜ਼ਿੰਮੇਵਾਰ ਹੋਊਗਾ। ਠੀਕ ਹੈ। ਹਾਂਜੀ ਵੀਰ ਜੀ, ਆ ਕੀ ਮਸਲਾ ਵਾ ਇੱਥੇ ਭਿੱਖੀ ਵੰਡ ਤੁਹਾਡੀ ਵਾਰਡ ਦਾ? ਮੈਂ ਜੀ ਗੁਰਮੁਖ ਸਿੰਘ, ਸਰਪੰਚ ਪਿੰਡ ਸਾਨਪੁਰਾ। ਮੈਂ ਬਲਾਕ ਕਾਂਗਰਸ ਦਾ ਪ੍ਰੈਜੀਡੈਂਟ ਹਾਂ। ਸਾਡੇ ਇੱਥੇ ਬਾਹਰ ਨਾ ਮੇਨ GT ਰੋਡ ਦੇ ਉੱਤੇ ਜਿਹੜਾ ਡਰੇਨ ਨੂੰ ਸੀਵਰੇਜ ਜਾਂਦਾ, ਇਹਦੀਆਂ ਸਾਰੀਆਂ ਹੌਦੀਆਂ ਟੁੱਟੀਆਂ, ਪਾਣੀ ਬਾਹਰ ਤੁਰਿਆ ਜਾਂਦਾ। ਜੋ ਸਾਰਾ ਜਦੋਂ ਮੀਂਹ ਪੈਂਦਾ, ਸਾਰੇ ਸ਼ਹਿਰ ਦਾ ਜਿਹੜਾ ਉਹ ਸੀਵਰੇਜ ਬੰਦ ਆ, ਓਵਰੇਜ ਹੋ ਕੇ ਸੜਕ 'ਚ ਆਉਂਦਾ। ਸਾਡੇ ਬੂਹੇ ਦੇ ਅੱਗੇ ਵੇਖੋ ਜਾ ਕੇ ਛੱਪੜ ਲੱਗਾ। ਅਤੇ ਇਹਦੇ ਬਾਰੇ ਤੁਸੀਂ ਨਗਰ ਪੰਚਾਇਤ ਮਿਲੇ ਜੇ? ਮੇਰੀ ਬੇਨਤੀ ਸੁਣ ਲਿਓ ਪਹਿਲਾਂ ਸਾਰੀ। ਇਹ ਜਿਹੜੀ ਉਹ ਹੌਦੀ, ਇੱਕ ਹੌਦੀ ਅਸੀਂ ਆਪ ਬਣਾਈ ਆਪਦੇ ਕੋਲੋਂ, ਸੀਮੈਂਟ ਲਾ ਕੇ ਢੱਕਣ ਢੁੱਕਣ ਉੱਤੇ ਲਾਇਆ, ਬਾਕੀ ਸਾਰੀਆਂ ਹੌਦੀਆਂ ਟੁੱਟੀਆਂ, ਕੋਈ ਧਿਆਨ ਨਹੀਂ ਦਿੰਦਾ। ਕਈ ਵਾਰ ਉੱਥੇ ਕਹਿ ਕੇ ਆਏ ਉਹਨਾਂ ਨੂੰ ਕਮੇਟੀ ਘਰੇ, ਉਹ ਕਹਿੰਦੇ ਬੰਦੇ ਭੇਜਦੇ ਸਾਫ਼ ਕਰ ਦਿੰਦੇ ਆ, ਕੋਈ ਨਹੀਂ ਆਉਂਦਾ ਇੱਥੇ। ਇਹਦੇ ਬਾਰੇ ਤੁਸੀਂ EO ਸਾਹਿਬ ਨੂੰ ਜਾਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਨਹੀਂ ਜੀ? ਉਹਨੇ ਕਿਸੇ ਨੂੰ ਨਹੀਂ, EO ਨੂੰ ਤਾਂ ਨਹੀਂ ਮਿਲੇ। ਉੱਥੇ ਜਿਹੜੇ ਬੈਠੇ ਹੁੰਦੇ ਆਪਣੇ ਜਿਹੜੇ ਮੁਲਾਜ਼ਮ ਆ, EO ਦੇ ਆਉਂਦੇ ਘੱਟ ਵੱਧ ਆ। ਅੱਛਾ ਜੀ। ਅਤੇ ਜੇ ਉਹਨਾਂ ਨੂੰ ਕਈ ਵਾਰ ਕਹਿ ਗਏ ਜਵਾਨੀ, ਪਰ ਕੋਈ ਉਹਨਾਂ ਦੇ ਕੰਨ 'ਤੇ ਜੂ ਨਹੀਂ ਸਰਕਦੀ। ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ? ਅਸੀਂ ਤਾਂ ਇਹੋ ਹੀ ਮੰਗ ਕਰਦੇ ਹਾਂ ਵੀ ਇਹਦੀ ਸੀਵਰੇਜ ਦੀ ਸਫਾਈ ਹੋਵੇ, ਸਫਾਈ ਕਰਕੇ ਜਿਹੜੀਆਂ ਇਹ ਹੌਦੀਆਂ ਵਾ ਇਹ ਨਵੀਆਂ ਬਣਾਈ ਜਾਣ, ਇਹਨਾਂ ਦੇ ਉੱਤੇ ਢੱਕਣ ਲਾਏ ਜਾਣ। ਅਤੇ ਸਾਰੀਆਂ ਹੌਦੀਆਂ ਇੱਕ ਵੱਡੀਆਂ ਟੁੱਟੀਆਂ, ਜਿਹੜਾ ਨਾਲ ਇੱਕ ਡਿਸਪੋਜ਼ਲ ਡਰੇਨ ਜੀ ਬਣਾਈ ਹੁੰਦੀ ਹੈ ਨਾ, ਪਾਣੀ ਉਹਦੇ ਵਿੱਚ ਤੁਰਿਆ ਫਿਰਦਾ, ਉਹਦੇ ਵਿੱਚ ਓਵਰੇਜ ਹੋ ਕੇ ਸੜਕ 'ਚ ਤੁਰਿਆ ਫਿਰਦਾ। ਜਿਹੜੀ ਗਾਰ ਆ ਉਹ ਜਦੋਂ ਪਾਣੀ ਮਗਰੋਂ ਆਉਂਦਾ ਵਾ, ਪ੍ਰੈਸ਼ਰ ਬਣਦਾ, ਗਾਰ ਨਿਕਲ ਕੇ ਸਾਰੀ ਸਾਡੇ ਬੂਹੇ ਅੱਗੇ ਆਉਂਦੀ ਹੈ। ਆਹ ਵੇਖ ਲਓ, ਸਾਰੇ ਇਹਨਾਂ ਨੂੰ ਪੁੱਛ ਲਓ, ਸਾਰੇ ਆਂਢੀ ਗੁਆਂਢੀ ਖਲੋਤੇ ਹੈ। ਠੀਕ। ਹਾਂਜੀ।